मेरी फैमिली से फादर मैं मदर 12 साल हो गया कि नहीं बहुत कमी महसूस होती मैं यार मामा तो जो है गांड मेरे फादर ने सारा को घर का काम को मैं ही कर दूँ तेरे जब कितना सारा को मतलब काम करके मैं तो ये सोच रही शायद अगर मम्मा पापा कर लेते ने तू फिर वीडियो बनाना यार फिर इतना टाइम कितना मैनेज कर दे कर लेगा घर दे नहीं कहते भी यार तुम अवेलेपने की कर रहे ना पढ़ लिखे कम धंधे लग कहते यार पर ढीठ हो चुके हैं ना क्यों तुम तो पढ़ ला चाचा तेरे तो मैंने पढ़ दी तू तो ढीठ हो गया ना ओ कोई नहीं टाइम आने की बात है मुड़ के टाइम ना गया मुड़ के तू आखना यार वाकई जो कहते मैं तो पाओ तो दूर हूँ ना तो अज मम्मी आओ फलानी गड्डी च लंघ तो तुरे जाते लैट लगी होनी पिछे ना जा पे ढोया नहीं फिर ओही गल की वेखना जे स्टडी वेखेगा ना नहीं दिमाग वेखेगा ना की आंदा वा मन की आंदा है दिमाग के में वेख लेंदा यार मतलब कहंदा मतलब मन की आंदा वा पढ़ना है मन भी बोल लेंदा हुंदा एक पाजी नु ना सारे जाने कहंदे रहंदे तू पतला बड़ा ते मैनु उधरो ज्यादा तुही लगदी मैं भी गल छेड़ ली फिर पिंजर जो मर्जी कहना दिमाग ते मोटा ना चल फिर की कोई गल नहीं लोग परवाह नहीं करी दी इस करके तां करके नहीं पढ़ना दिमाग ए मोटा थोड़ा जदों तू वीडियो बनाउण लगा फिर घर दिन एक पहले तू डांग डूंग नहीं फेरी यार तू ट्यूशन जाना तू उ जा कम करता फिर तू वीडियो बना पहला कहते ये कड़े काम फड़िया तो हूं तो पापा भी आंदा वा हां जा पुत वीडियो बना जा जा बना वीडियो अच्छा इन पूछो पापा आवाज क्यों मारदा इनू पापा कहंदा तीर जा कुत्ता अरे आई हां एदे पापे दी ना एक इनू फेमस गाल आ हां फेमस स्पेशल इनू ही कढदा पापा अच्छा बड़ी टिका के मतलब एदे पापे दे मुंह ही इनू ही जचदी अच्छा हाँ। फिर असि नहीं सुनेंगे सुनावा सुना फिर ओ करोड़ के माई वा कुत्ता ए स्पेशल क्यों होदी आ ए ते ए ते कुछ भी हो सकदा आपा इंटरव्यू कर रहे हां ते बाहरों आवाज आ सकदी है कुत्ते आ ਇਹ ਕੁਝ ਵੀ ਹੋ ਸਕਦਾ ਅਜਾ ਐਵੇਂ ਥੋੜੀ ਕਹਿੰਦੇ ਘਰ ਦੇ ਵਿੱਚ ਵੀ ਇਦਾਂ ਦਾ ਮਾਹੌਲ ਚੱਲਦਾ ਬਿਲਕੁਲ ਜੀ ਇਹ ਜਦੋਂ ਤੁਹਾਡੀ ਯਾਰੀ ਪਈ ਸੋਚਿਆ ਨਹੀਂ ਵੀ ਯਾਰ ਇਹ ਮੈਂ ਜਵਾਕ ਨਾਲ ਵੀਡੀਓ ਬਣਾਉਂਗਾ ਇਹ ਨਹੀਂ ਸੋਚਿਆ ਭਾਈ ਜੀ ਕਦੀ ਮੇਰਾ ਵਿਜ਼ਨ ਇਹ ਸੀ ਕਿ ਮੈਂ ਇਕੱਲਾ ਬਣਾ ਰਿਹਾ ਹਾਂ ਵਧੀਆ ਕੰਮ ਸੈੱਟ ਆ ਅਤੇ ਚੱਲੀ ਜਾ ਰਿਹਾ ਆ ਬਟ ਜਦੋਂ ਇਹ ਮੇਰੇ ਨਾਲ ਐਡ ਹੋਇਆ ਜਿੱਥੇ ਮੈਨੂੰ ਪਿਆਰ ਮਿਲਦਾ ਸੀ ਉੱਤੋਂ ਦੁੱਗਣਾ ਤਿਗਣਾ ਚੌਗਣਾ ਮਿਲਿਆ ਅੱਛਾ ਫਿਰ ਇਸ ਕਰਕੇ ਮੈਂ ਕਿਹਾ ਚਲੋ ਇੱਕ ਲੋਕਾਂ ਦੇ ਵਿੱਚ ਪਹਿਚਾਣ ਬਣ ਗਈ ਅਤੇ ਜਦੋਂ ਵੀ ਮੈਂ ਕਿਤੇ ਜਾਣਾ ਨਾ ਅਤੇ ਮੈਨੂੰ ਲੋਕਾਂ ਨੇ ਕਹਿਣਾ ਤੁਸੀਂ ਉਹੀ ਆ ਨਾ ਕਿ ਜਿਹਦੇ ਨਾਲ ਛੋਟਾ ਜਿਹਾ ਮੁੰਡਾ ਹੁੰਦਾ ਅਤੇ ਫਿਰ ਇੱਕ ਪਹਿਚਾਣ ਜਿਹੀ ਬਣ ਗਈ ਬਿਲਕੁਲ ਫਿਰ ਜਦੋਂ ਮੈਂ ਇਕੱਲੇ ਨੇ ਬਣਾਉਣੀ ਵੀਡੀਓ ਲੋਕਾਂ ਨੇ ਕਹਿਣਾ ਯਾਰ ਉਹ ਕਿੱਥੇ ਗਿਆ ਫਿਰ ਮੈਂ ਇਹਦੇ ਨਾਲ ਹੀ ਕੰਟੀਨਿਊ ਕਰ ਦਿੱਤਾ ਅੱਛਾ ਚਲੋ ਹੁਣ ਫਿਰ ਜਦੋਂ ਸਕੂਲੇ ਜਾਂਦਾ ਜਾਂ ਸਟੱਡੀ ਕਰਦਾ ਫਿਰ ਇੱਕ ਕਿਵੇਂ ਟਾਈਮ ਕੱਢ ਵੀਡੀਓ ਕਿਵੇਂ ਬਣਾਉਂਦੇ ਟਾਈਮ ਕੱਢ ਲੈਂਦਾ ਸ਼ਾਮ ਨੂੰ ਸਵੇਰ ਤੋਂ ਲੈ ਕੇ ਬੈਠਾ ਹੁੰਦਾ ਨਾ ਪਾਹੁਲ ਕਦੋਂ ਆਊਗਾ ਤੇਰੇ 'ਚ ਮੈਂ ਸਕ੍ਰਿਪਟ ਬਣਾਉਂਗਾ ਫਿਰ ਵੀਡੀਓ ਬਣਾਉਂਗਾ ਸਾਰੇ ਦਿਨ ਇਹ ਨਾ ਗਏ ਸਾਡੀਆਂ ਵੀ ਸਕ੍ਰਿਪਟਡ ਨਹੀਂ ਹੁੰਦੀਆਂ ਵੀਡੀਓ ਹਾਂ ਇਦਾਂ ਹੀ ਬਸ ਬੈਂਦੇ ਆ ਉਹ ਤੇਜ ਕੋਈ ਸੋਚ ਯਾਰ ਵੀਡੀਓ ਕੋਈ ਕੀ ਕਰਨਾ ਬਸ ਜੋ ਦਿਮਾਗ ਚ ਆ ਬਣਾਤੀ ਤੁਸੀਂ ਬੰਨਾ ਨਹੀਂ ਮੇਰੇ ਵੀਡੀਓ ਮੇਰੇ ਮੋਬਾਈਲ ਦੇ ਵਿੱਚ ਹੀ ਇਸ ਟਾਈਮ 30 ਤੋਂ 35 ਵੀਡੀਓ ਬਿਨਾ ਐਡਿਟ ਕਰਨ ਤੋਂ ਪਈਆਂ ਨੇ ਤੇ 10 ਵੀਡੀਓ ਐਡਿਟਡ ਪਈਆਂ ਨੇ ਅਪਲੋਡ ਕਰਨੀਆਂ ਨੇ ਕਿਵੇਂ ਇਦਾਂ ਦਾ ਕੰਟੈਂਟ ਆਉਂਦਾ ਬਸ ਇਦਾਂ ਹੀ ਜੋ ਮੂੰਹ ਚ ਆ ਬਣਾਈ ਚੱਲੋ ਲੋਕੀ ਸਵਾਦ ਲੈਂਦੇ ਬਸ ਲੋਕੀ ਦੇਖਦੇ ਆ ਸ਼ਦਾ ਜ਼ਿਆਦਾ ਘੋਟਿਆ ਤੇ ਚੱਲ ਵੀ ਇਹ ਬੰਦਾ ਬੜਾ ਬਹੁਤ ਜ਼ਿਆਦਾ ਵਧੀਆ ਆ ਮਤਲਬ ਜਿੰਨਾ ਆਪਾਂ ਸ਼ਦਾ ਘੋਟਾਂਗੇ ਲੋਕਾਂ ਨੂੰ ਉਹ ਗੱਲ ਲੱਗਦੀ ਨਾ ਲੋਕੀ ਡਿਪਰੈਸਡ ਨੇ ਅੱਜ ਕੱਲ੍ਹ ਲੋਕੀ ਵੀ ਹੱਸਣਾ ਚਾਹੁੰਦੇ ਨੇ
ਲੋਕੀ ਸ਼ਕਲ ਵੇਖਦੇ ਨੇ ਹੱਸਦੇ ਨੇ ਲੋਕੀ ਦੇ ਦੰਦ ਵੇਖ ਲੋਕੀ ਦਾ ਮੂੰਹ ਵੇਖਦੇ ਨੇ ਦੰਦ ਵੀ ਵੇਂਦੇ ਆ ਹਾਂ ਕਈ ਕਹਿੰਦੇ ਦੰਦ ਤੇਰੇ ਬੜੇ ਵੱਡੇ ਆ ਅੱਛਾ ਵੱਡੇ ਲਵਾਏ ਆ ਵੱਡੇ ਲਵਾਏ ਆ ਸਪੈਸ਼ਲ ਹੀ ਗਾ मेनू नी पता यार क्यों कहिंदा है बी एन शर्मा लगदा बी एन शर्मा नू तां नी मिलिया गुरप्रीत घुग्गी भाजी नू मिलिया दोबारा रीमेक की वीडियो बनाई सी गुरप्रीत घुग्गी भाजी ने वेखी सी घट्टो घट उत्ते दो ढाई लाख व्यू होए सी तो उन्होंने वेखी उन्होंने लाइक की उन्होंने कॉन्टैक्ट किया फिर आप चंडीगढ़ गए फिर उन्होंने मिले उन्होंने दसिया कि हाँ भी वीडियो इदा ही बनाई जा लोगों ने उन्होंने भी यही गल की लोगों ने बथेरा कुछ कहना लोगों ने बोलना ही बोलना फिर उन्होंने दसिया इदा करना चाहिए पिछे नहीं हटना मैं उन्होंने पूछा भी हमें फिल्मों आने से की करना चाहिए पंजाबी फिल्मों के उन्होंने कहा बस हटना नहीं सिफारिशों एक बार एक फिल्म मिल जाएगी दो फिल्म मिल जाएगी बट अपने बलबूते से जो तू स्टैंड होना है ना वो तेरा परमानेंट रहेगा लाइफ टाइम लिए बिल्कुल इस करके बस लगे हैं चलो वाहेगुरु मेहर करे बिल्कुल मंजिल से पहुंचा बिल्कुल So, चलो हम फिर एरक मापिया ना पूरा लड़ लाना ना तीर्थ ताई तीर्थ कुमार भगत नहीं ये मेरे फिर स्पेशल बन लग गया ना ताई करके हां ये मेनू बाबा सियाणा बंदा लगदा तू उस 10 केड़ी आपा सियाणी गल करे ये हम तन्नू पता वैसे तेरी जो थोड़ी फैमिली च कौन कौन है मेरी फैमिली च फादर मैं बस ते मदर मदर 12 साल हो गया की है नहीं है रोटी पानी का ਸਾਰਾ ਕੁਝ ਘਰ ਦਾ ਕੰਮ ਕੁੰਮ ਮੈਂ ਹੀ ਕਰਦਾ ਅੱਛਾ ਤੇ ਫਿਰ ਅੱਜ ਤੂੰ ਇੱਥੇ ਇੰਟਰਵਿਊ ਦੇਣਾ ਘਰੇ ਰੋਟੀ ਤੇ ਬੈਠਾ ਹੁੰਦਾ ਬਾਬਾ ਨਹੀਂ ਨਹੀਂ ਉਹ ਖਾ ਲਈ ਉਹਨੇ ਬਣਾ ਕੇ ਦੇ ਗਿਆ ਹੋਰ ਪੱਕੀ ਗੱਲ ਜਦੋਂ ਤੁਹਾਡਾ ਫੋਨ ਆਇਆ ਸੀ ਮੁੰਡਾ ਕੱਪੜੇ ਧੋਣ ਡਿਆ ਸੀ ਮੈਂ ਉਹਨੂੰ ਫੋਨ ਕੀਤਾ ਮੈਂ ਕਿੱਥੇ ਆ ਮੈਂ ਭਾ ਕੱਪੜੇ ਧੋਣੇ ਥਾਪੀ ਹੱਥ ਚ ਮੈਂ ਫਿਰ ਕਦੋਂ ਆਉਣਾ ਬਸ ਆ ਗਿਆ ਕੱਪੜੇ ਧੋ ਕੇ ਰੋਟੀ ਪਕਾ ਕੇ ਸਫਾਈਆਂ ਕਰਕੇ ਫਿਰ ਆਇਆ ਬੜਾ ਔਖਾ ਯਾਰ ਫਿਰ ਸਵੇਰ ਦੇ ਜਦੋਂ ਸਕੂਲੇ ਜਾਣਾ ਹੁੰਦਾ ਉਦੋਂ ਕਰ ਲਈਦਾ ਫਿਰ ਮਤਲਬ ਪਹਿਲਾਂ ਫਾਦਰ ਸਾਹਿਬ ਨੂੰ ਜਦੋਂ ਜਾਣਾ ਮੈਂ ਕੰਮ 'ਤੇ ਉਹਨਾਂ ਦਾ ਰੋਟੀ ਪਾਣੀ ਕਰਨਾ ਚਾਹ ਕੌਣ ਬਣਾਉਂਦਾ ਹਾਂ ਤੜਕੇ ਕਿੰਨੇ ਵਜੇ ਉੱਠਦਾ ਹੁਣ ਮੈਂ ਉੱਠ ਜਾਂਦਾ 7 ਵਜੇ ਅਤੇ ਪਾਪਾ ਕਿੰਨੇ ਵਜੇ ਜਾਂਦੇ ਕੰਮ 'ਤੇ ਪਾਪਾ ਜਾਂਦੇ ਨਹੀਂ ਕੰਮ 'ਤੇ ਘਰੇ ਹੁੰਦੇ ਅੱਛਾ ਹੁਣ ਘਰੇ ਹੁੰਦੇ ਅਤੇ ਫਿਰ ਜਦੋਂ ਹੋ ਗਏ ਨਾ ਅੱਛਾ ਠੀਕ ਆ ਅਤੇ ਫਿਰ ਰੋਟੀ ਪਾਣੀ ਤੋਂ ਬਣਾ ਕੇ ਦੇ ਗਏ ਹੁਣ ਹਾਂਜੀ ਹਾਂਜੀ ਅਤੇ ਜੋ ਸਕੂਲੇ ਚੱਲ ਜਾਣਾ ਫਿਰ ਦੁਪਹਿਰ ਦੇ ਦੁਪਹਿਰ ਦੇ ਫਿਰ ਮੈਂ ਆਣ ਕੇ ਸਕੂਲੋਂ ਆਉਣਾ ਜਦੋਂ ਉਦੋਂ ਜਾਂ ਡੈਡੀ ਆਪ ਵੀ ਸਵੇਰ ਦਾ ਤੀ ਨਹਾਉਣ ਦਾ ਟਾਈਮ ਤੇ ਮਿਸ ਹੀ ਕਰ ਦੋ ਨਾ ਉਹ ਵੱਜ ਜਾਂਦਾ ਨਾ ਇਹਦਾ ਅੱਛਾ ਉਹ ਚਲੋ ਉਧਰ ਵੱਜ ਗਿਆ ਉਹ ਚਾਹ ਚ ਰੋਟੀ ਪਾਣੀ ਚਲਾ ਗਿਆ ਤਾਂ ਹੀ ਤਾਂ ਮੈਂ 7 ਵਜੇ ਜੇ ਉੱਠਿਆ ਰੋਟੀ ਪਾਣੀ ਕੀਤਾ ਸਕੂਲੇ ਕਿਹੜੇ ਵੇਲੇ ਜਾਊਗੇ ਤਾਂ ਹੀ ਤੇ ਗਿਆ ਨਾ ਤੁਹਾਨੂੰ ਹਾਂ 8 ਵਜੇ ਗੱਡੀ ਆਉਂਦੀ ਨਾ ਅੱਛਾ ਘੰਟੇ ਸਾਰਾ ਕੰਮ ਹੋਏ ਨਾ ਯਾਰ ਕਿਵੇਂ ਨਿੱਕੀ ਜਿੰਦ ਨੂੰ ਇੰਨਾ ਸਿਆਮ ਇੰਨਾ ਕੰਮ ਇਹ ਰੱਬ ਜਾਣੇ ਪਰ ਯਾਰ ਫਿਰ ਵੀ ਰੋਟੀ ਪਾਣੀ ਕਜਾ ਕੁੜੀਆਂ ਦਾ ਕੰਮ ਇੱਕ ਉਮਰ ਕਿੰਨੀ ਵੈ ਤੇਰੀ ਮੇਰੀ 16 ਲੱਗਾ ਮੈਨੂੰ ਯਾਰ 16 ਸਾਲ ਦੇ ਵਿੱਚ ਮਤਲਬ ਰੋਟੀ ਪਾਣੀ ਦੀ ਜਾਂਚ ਕੀਤਾ ਸੀ ਵੇਖੋ ਭਾਜੀ ਜੋ ਡੈਡੀ ਬਣਾਉਂਦੇ ਹੁੰਦੇ ਸੀ ਤੇ ਮੈਂ ਵੇਨਾ ਲਾਗੇ ਖਲੋ ਕੇ ਕਿੱਦਾਂ ਬੰਦੇ ਆ ਤੇ ਮੈਂ ਫਿਰ ਸਿੱਖ ਲਿਆ ਇੱਕ ਦਿਨ ਆਪੇ ਬਣਾਉਂਦੀ ਡੈਡੀ ਕਹਿੰਦੇ ਵਾਹ ਬਣਾਣੀ ਆ ਗਈ ਤੂੰ ਬਣਾਇਆ ਕਰ ਨਹੀਂ ਡੈਡੀ ਵੱਲ ਵੇਖ ਕੇ ਸਿੱਖ ਲਿਆ ਕਿ ਰੋਟੀ ਵੱਲ ਵੇਖ ਰੋਟੀ ਡੈਡੀ ਜਦੋਂ ਬਣਾਉਂਦੇ ਸੀ ਸਬਜ਼ੀ ਬਣਾਉਂਦੇ ਮੈਂ ਲਾਗੇ ਖਲੋ ਕੇ ਵੇਨਾ ਹੁੰਦਾ ਅੱਛਾ ਤੇ ਫਿਰ ਜਾਂਚ ਆ ਗਈ ਜਾਂਚ ਆ ਗਈ
ਤੇ ਲੂਣ ਮਿਰਚ ਮਸਾਲਾ ਕਿਵੇਂ? ਉਹ ਆ ਪਾਲੀਦਾ ਤੜਕੇ ਨਾਲ ਖੇਡੀ ਦਾ ਹੁੰਦਾ ਸੀ ਨਾ ਉੱਥੋਂ ਮੈਨੇ ਲੂਣ ਮਿਰਚ ਮਸਾਲਾ ਆਪੇ ਸਵੇਰੇ ਪਤਾ ਲੱਗਦਾ ਰਹੂਗਾ। ਨਹੀਂ ਯਾਰ ਵਧੀਆ, ਮਤਲਬ ਮਾਂ ਦੀ ਕਮੀ ਹੈ ਨਾ, ਬਿਲਕੁਲ ਬਿਲਕੁਲ ਭੁੱਲ ਨਹੀਂ ਆਉਂਦੀ, ਬਿਲਕੁਲ। ਅਤੇ ਉਸ ਤੋਂ ਬਾਅਦ ਜਦੋਂ ਕੰਮ ਕਰਨਾ ਪਵੇ ਸਾਰਾ ਕੁਝ ਘਰ ਦਾ, ਬੜਾ ਔਖਾ ਯਾਰ। ਬਿਲਕੁਲ ਜੀ। ਅਤੇ ਜੀ ਫਿਰ ਕਿੱਦਾਂ ਸਾਰਾ ਕੁਝ ਮਤਲਬ ਕੰਮ ਕਰਕੇ, ਮਤਲਬ ਮੈਂ ਤਾਂ ਇਹ ਸੋਚਿਆ ਸੀ ਸ਼ਾਇਦ ਘਰ ਮੰਮਾ ਪਾਪਾ ਕਰ ਲੈਂਦੇ ਨੇ, ਤੂੰ ਫਿਰ ਵੀਡੀਓ ਬਣਾਉਣਾ ਯਾਰ, ਫਿਰ ਇੰਨਾ ਟਾਈਮ ਕਿੱਦਾਂ ਮੈਨੇਜ ਕਰਦੇ ਹੋ? ਕਰ ਲਈਦਾ ਯਾਰ, ਜਿਹੜੇ ਬੰਦੇ 'ਤੇ ਇੰਨਾ ਕੰਮ ਦਾ ਬੋਝ, ਉਹ ਬੰਦੇ ਨੂੰ ਹਾਸਾ ਕਿਵੇਂ ਆਉਂਦਾ? ਚਲੋ ਯਾਰ, ਤੁਹਾਡਾ ਹਾਸਾ ਹਮੇਸ਼ਾ ਇੱਦਾਂ ਰਹੇ, ਪਰ ਜਿਸ ਹਿਸਾਬ ਨਾਲ ਤੁਹਾਡੇ ਘਰ ਦੇ ਹਾਲਾਤ ਨੇ ਯਾਰ, ਸੱਚੀ ਬਹੁਤ ਜ਼ਿਆਦਾ ਕਹਿ ਲਓ ਸਟਰਗਲ ਹੈ ਤਾਂ ਬੱਚੇ ਹੀ ਹੈ ਨਾ, ਪਰ ਮੈਨੂੰ ਕਈ ਵਾਰੀ ਮੈਂ ਤੁਸੀਂ ਇਹਨੂੰ ਵੇਖਿਆ ਨਹੀਂ, ਮੈਂ ਇਹਨੂੰ ਵੇਖਿਆ ਜਦੋਂ ਘਰ ਇਹਦੇ ਜਾ ਕੇ ਭਾਂਡਿਆਂ ਦਾ ਇੰਨਾ ਪਿਆ ਹੁੰਦਾ ਹੈ, ਭਾਂਡੇ ਮਾਂਜਣੇ ਇਹਨੇ, ਭਾਂਡੇ ਮਾਂਜ ਕੇ ਆਪ ਰੋਟੀ ਪਕਾਉਣੀ, ਜਦੋਂ ਅੱਖੀ ਵੇਖੀਏ ਨਾ ਫਿਰ ਪਤਾ ਲੱਗਦਾ। ਨਾਲ ਇਹਨਾਂ ਦੀ ਦੁਕਾਨ ਹੈ ਇੱਕ, ਉਹ ਦੁਕਾਨ ਤੋਂ ਹੀ ਨਾਲ ਖਰਚਾ ਪਾਣੀ ਚੱਲੀ ਜਾਣਾ, ਅਤੇ ਜਦੋਂ ਅੱਖੀ ਵੇਖੀਏ ਫਿਰ ਪਤਾ ਲੱਗਦਾ। ਰੋਟੀ ਗੋਲ ਹੋਣੀ ਹੁੰਦੀ ਕਿ ਜਾਂ ਜਾਜੂ ਜੀ ਬਣਦੀ? ਜਿੱਦਾਂ ਮਰਜ਼ੀ, ਹੁਣ ਤਾਂ ਗੋਲ ਜਾਂਦੀ ਹੈ। ਪਹਿਲਾਂ ਕਰਦਾ ਹੁੰਦਾ ਸੀ ਆਟਾ ਬਣ ਕੇ ਅਤੇ ਕੋਲਾ ਪਾ ਕੇ ਉੱਤੇ ਠਾ, ਅਤੇ ਫਿਰ ਸਾਈਡ ਸਾਈਡ ਤੋਂ ਲਾ ਕੇ ਫਾ ਗੋਲ ਬਣ ਗਈ। ਹੁਣ ਤਾਂ ਮਹਾਰਾਜ ਦੀ ਕਿਰਪਾ ਕੇ। ਅੱਛਾ, ਚੱਲ ਫਿਰ ਤਾਂ ਪਾਹੁਲ ਵੀ ਖਾ ਕੇ ਆਉਂਦਾ ਨਾ ਕਦੀ ਕਦੀ। ਕਈ ਦਾ ਖਾਂਦੇ ਨੀ? ਚੂਹੇ ਬੜੇ ਕੱਢਦਾ ਨਾ ਸਾਚੋ। ਆ ਵੇਖਿਆ, ਉਹ ਲੂਣ ਵਾਲੀ ਚੀਜ਼ ਹੁੰਦੀ ਨਹੀਂ। ਹਾਂ, ਅਸਲ 'ਚ ਲੂਣ ਮੁੱਕ ਗਿਆ ਇਹਨਾਂ ਘਰ, ਮੈਂ ਕਿਹਾ ਮੈਂ ਪਾ ਦੇ, ਕਹਿੰਦਾ ਪਾ ਤਾ ਭਾਜੀ। ਮੈਂ ਕਿੱਦਾਂ ਚਾ, ਇਹ ਤਾਂ ਘਿਓ ਪੈ ਗਿਆ ਨਾ। ਨਹੀਂ ਨਹੀਂ ਭਾਜੀ, ਉਹ ਘਿਓ ਦੇ ਵਿੱਚ ਜਿਹੜੇ ਦਾਣੇ ਦਾਣੇ ਉਹਦੇ ਸਵਾਦ ਲੂੰਦਾ ਹੁੰਦਾ ਜੇ, ਇਹਦਾ ਟੇਸਟ ਕੀਤਾ ਲੱਗਦਾ, ਇਹ ਧੱਕੇ ਨਾ ਕਰਾਤਾ ਸੀ, ਤਾਂ ਤਾਂ ਮੈਂ ਉਸ ਤੋਂ ਬਾਅਦ ਖਾਧੀ ਨਹੀਂ, ਮਾਲ ਨਾ ਸੁੱਟਦੀ ਬਾਹਰ। ਯਾਰ ਹੁਣ ਮੈਂ ਮਤਲਬ ਹੁਣ ਜਿਵੇਂ ਨਾ ਹਾਸੇ ਵਾਲੀ ਗੱਲ ਕੀਤੀ ਹੈ, ਜੇ ਕਿਤੇ ਇਹ ਗੱਲ ਇਹਨਾਂ ਹਾਸੇ ਵਾਲੀ ਕੀਤੀ ਹੁੰਦੀ, ਇਹ ਜਿਵੇਂ ਕਹਿੰਦੀ ਵੀ ਇਹਨਾਂ ਐਂ ਕਰਕੇ ਕਰਕੇ ਕਿਉਂ ਪਾਤਾ, ਮੈਂ ਲਾਗੇ ਐਂ ਕਰਕੇ ਬੈਠਾ ਤੂੰ ਜੀ। ਸੋ ਪਿਆਰੇ ਦਰਸ਼ਕ ਵੀਰੋ, ਜਦੋਂ ਮੰਨ ਲਓ ਇੱਦਾਂ ਦਾ ਮਾਹੌਲ ਹੋਵੇ ਨਾ ਇੰਟਰਵਿਊ ਕਰਨ ਵਾਲਾ, ਸੋ ਆਪ ਨੂੰ ਵੀ ਹੱਸਣਾ ਪੈਂਦਾ, ਇਹ ਇੰਟਰਵਿਊ ਰੱਸੀ ਜਾਣ ਦੋਵੇਂ ਜਾਣੇ ਮੈਂ ਲੱਗ ਗਿਆ ਬੇਟੋ ਜੀ, ਠੀਕ ਹੈ ਐਂ ਕਰਕੇ ਪਾਇਆ। ਸੋ ਮੈਂ ਕਹਿੰਦਾ ਵੀ ਹੁਣ ਸਾਨੂੰ ਨਾ ਇਜਾਜ਼ਤ ਲੈਣੀ ਹੈ, ਅਤੇ ਆਪਾਂ ਲੈ ਲੈਂਦੇ ਯਾਰ, ਨਹੀਂ ਆਪਾਂ ਫਿਰ ਇੱਕ ਅੱਧੀ ਇੰਟਰਵਿਊ ਹੋਰ ਕਰ ਲਾਂਗੇ। ਅੱਛਾ, ਉਹ ਆਪਾਂ ਦਿਨੇ ਕਰ ਲਾਂਗੇ, ਬਾਜ ਇਹ ਨਾ ਹੁਣ ਕਿ ਆਪਾਂ ਰਹਿਣ ਤੋਂ ਕਰੀ ਜਾਊਂਗਾ, ਨਹੀਂ ਚੱਲ ਚੱਲੀ ਉੱਠੀਏ, ਇਹ ਉੱਠਣ ਦਿੰਦੇ ਚੱਲ ਚੱਲੀਏ। ਨਹੀਂ ਨਹੀਂ ਮਤਲਬ ਸੱਚੀ, ਮਤਲਬ ਇਹਨਾਂ ਦੇ ਇੰਟਰਵਿਊ ਕਰਕੇ ਸਾਨੂੰ ਆਪ ਖੁਦ ਨੂੰ ਵਧੀਆ ਲੱਗ ਰਿਹਾ ਸੀ, ਤੁਹਾਨੂੰ ਤਾਂ ਆਪ ਵੀ ਮਤਲਬ ਲੱਗਦਾ ਹੋਣਾ ਯਾਰ ਇੰਟਰਵਿਊ ਹੋਰ ਲੰਬੀ ਚੱਲੀ ਜਾਵੇ। ਸੋ ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ, ਠੀਕ ਆ, ਅਤੇ ਸਮੇਂ ਤੋਂ ਬਾਹਰ ਚੱਲ ਜਾਓ ਤਾਂ ਫਿਰ ਸਾਰੇ ਚੀਜ਼ ਨੂੰ ਨਾ ਉਹ ਚੀਜ਼ ਵਧੀਆ ਨਹੀਂ ਲੱਗਦੀ। ਸੋ ਇਹਨਾਂ ਦੀ ਇੰਟਰਵਿਊ ਆਪਾਂ ਫਿਰ ਲੈ ਕੇ ਆਵਾਂਗੇ, ਤਾਂ ਇੱਕ ਵਧੀਆ ਲੋਕੇਸ਼ਨ 'ਤੇ, ਅਤੇ ਇਹਦੇ ਨਾਲ ਥੋੜ੍ਹੇ ਘਰ ਦੇ ਹਾਲਾਤ ਵੀ ਦਿਖਾਵਾਂਗੇ, ਨਾਲੇ ਖਾਵਾਂਗੇ ਇਹਦੇ ਘਰ ਦੀਆਂ ਰੋਟੀਆਂ, ਨਾਲੇ ਦੇਖਾਂਗੇ ਕਿਹੜੀ ਇਹਦੀ ਸਬਜ਼ੀ ਆ। ਦੱਸ ਕੇ ਆਇਓ ਨਾ, ਮੈਂ ਇੰਤਜ਼ਾਮ ਕਰਕੇ ਇਹ ਜੇ ਤੈਨੂੰ ਦੱਸਤਾ ਤੂੰ ਢਾਬੇ ਤੋਂ ਮੰਗਾ ਕੇ ਰੱਖੀ ਹੋਵੇ। ਨਹੀਂ ਨਹੀਂ, ਪਰ ਉਦਣ ਇੱਕ ਸਾਡੀ ਸ਼ਰਤ ਆ ਕੀ ਭਾਜੀ? ਧਿਆਨ ਰੱਖਣਾ ਹੱਥ ਨਾ ਨਸ। ਉਹ ਨਹੀਂ ਗਰੰਟੀ ਲੈ ਸਕਦਾ ਮੈਂ, ਫਿਰ ਨਹੀਂ ਮਤਲਬ ਅਸੀਂ ਫਿਰ ਸਾਫ਼ ਸੁਥਰੀ ਹੋਏਗਾ ਅੱਜ, ਫਿਰ ਅਸੀਂ ਮਤਲਬ ਜਾਵਾਂਗੇ ਜ਼ਰੂਰ, ਵੇਖਾਂਗੇ ਪਰ ਰੋਟੀ ਨਹੀਂ ਖਾਵਾਂਗੇ। ਮੈਨੂੰ ਤਾਂ ਲੱਗਦਾ ਇੰਟਰਵਿਊ ਵੇਖ ਕੇ ਕਿਤੇ ਪਾਪਾ ਨਾ ਰੋਟੀ ਖਾਣਾ ਛੱਡ ਜਾਏਗਾ, ਤੋ ਕਵੇ ਪੱਤੀ ਜਾ ਐਦਾਂ ਕਰਦਾ। ਚਲੋ ਜੀ, ਹੁਣ ਆਪਾਂ ਹਾਸਾ ਮਜ਼ਾਕ ਬਹੁਤ ਕਰ ਲਿਆ, ਹੁਣ ਆਪਾਂ ਛੁੱਟੀ ਲਈਏ, ਇਜਾਜ਼ਤ ਲਈਏ, ਅਤੇ ਇਹਨਾਂ ਦੇ ਜਿਹੜੀ ਜਾਣਕਾਰੀ ਮਤਲਬ
कई गल्लां सी अजे तक इन्हां दीआं मतलब किसी भी चैनल पर जां इन्हां ने किते भी शेयर नहीं सी होईआं, वो अज इस चैनल राहीं इन्हां समैदम राहीं तुहाडे नाल शेयर कीतीआं ने, चाहे धीर जी की फैमिली की मतलब बहुत एक जदों दी इन्हां दी स्टार्टिंग हुई है अज तक ये गल हाइड सी, इस बारे किसी नूं नहीं पता, मैनूं खुद नूं नहीं सी पता कि ये चीज़ इदां दी आ, एक छोटी जी 16 साल की उम्र के विच इदां मतलब कम करना नाल लोगों नूं हसाउणा बहुत औखा है इस समय के ला लो कि बंदे ने यार आम बंदा इन्नी टेंशन हो बंदा कहिंदा यार मैं थक्या यार कम कर लगे काम कर करके हुण थोड़ा जिहा ना साह ले लिए आराम नाल सौं जाइए, पर यार बंदा काम करन तो बाद भी लोगों नूं सौना फिर जाके आप रोटी पानी खाना तो फिर आप सौ के फिर आप शरीर नूं रिलैक्स करना बहुत औखा यार। सो इहदे घर दे हालातां दी भी असीं वीडियो बनावांगे, फादर साहब दे नाल भी गलबात करांगे ते आपां वधिया एक इंटरव्यू आपां होर लै के आवां। हुण आपां अगली इंटरव्यू तक सत श्री अकाल।